ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਤ ਹਿਅਰ ਸਟੱਡੀ ਬਿਕਮਸ ਈਜ਼ੀਅਰ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਇੱਕ ਨਵਾਂ ਨੋਟਿਸ ਜਿਹੜਾ ਜਾਰੀ ਕੀਤਾ ਗਿਆ ਹੈਗਾ ਉਹ ਹੈ ਇਨਵਾਇਰਨਮੈਂਟ ਐਂਡ ਰੋਡ ਸੇਫਟੀ ਐਜੂਕੇਸ਼ਨ ਐਂਡ ਵਾਇਲੈਂਸ ਅਗੇਂਸਟ ਵੂਮੈਨ ਚਿਲਡਰਨ ਦਾ ਜਿਹੜਾ ਐਗਜ਼ਾਮ ਹੁੰਦਾ ਉਸ ਦੇ ਰਿਲੇਟਡ। ਤਾਂ ਦੇਖਦੇ ਹਾਂ ਕੀ ਨੋਟਿਸ ਹੈਗਾ। ਤੁਸੀਂ ਦੇਖ ਸਕਦੇ ਹੋ ਇਹ ਨੋਟਿਸ ਜਿਹੜਾ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਈਟ 'ਤੇ ਹੁਣੇ ਜਾਰੀ ਕੀਤਾ ਗਿਆ। ਤਾਂ ਇੰਪੋਰਟੈਂਟ ਨੋਟਿਸ ਆਪਾਂ ਦੇਖਦੇ ਹਾਂ। ਦੇਖੋ ਇੱਥੇ ਲਿਖਿਆ ਹੋਇਆ ਇੰਪੋਰਟੈਂਟ ਨੋਟ ਫॉर ਸਟੂਡੈਂਟਸ ਆਫ ਦ ਫੋਲੋਇੰਗ ਕੈਟੇਗਰੀਜ਼ ਅਪੀਅਰਿੰਗ ਦ ਆਨਲਾਈਨ ਐਗਜ਼ਾਮੀਨੇਸ਼ਨ ਇਨ Feb 2021। ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ ਕਿ 2021 ਦੇ ਵਿੱਚ ਜਿਹੜੇ Feb ਦੇ ਵਿੱਚ ਐਗਜ਼ਾਮ ਹੋ ਰਹੇ ਨੇਗੇ ਇਹ ਉਸ ਰਿਲੇਟਡ ਹੈਗਾ ਕਿ ਇਹ ਵਾਲਾ ਐਗਜ਼ਾਮ ਜਿਹੜਾ ਉਹ ਕਿੰਨਾ ਸਟੂਡੈਂਟਸ ਨੇ ਦੇਣਾ, ਕਿਸ ਤਰ੍ਹਾਂ ਦੇ ਸਟੂਡੈਂਟਸ ਨੇ ਐਗਜ਼ਾਮ ਜਿਹੜਾ ਉਹ ਦੇਣਾ। ਫਸਟ ਪੁਆਇੰਟ ਇਹਦੇ ਵਿੱਚ ਜਿਵੇਂ ਬਣਾਇਆ ਗਿਆ ਕਿ ਇਹ ਵਾਲਾ ਜਿਹੜਾ ਪੇਪਰ ਹੈ ਟੂ ਬੀ ਕੰਡਕਟਡ ਫॉर ਦ ਸਟੂਡੈਂਟਸ ਹੂ ਹੈਵ ਫਿਲਡ ਦੇਅਰ ਐਗਜ਼ਾਮੀਨੇਸ਼ਨ ਫਾਰਮ ਇਨ ਮਈ 2020। ਜਿਨ੍ਹਾਂ ਨੇ ਆਪਣਾ ਐਗਜ਼ਾਮੀਨੇਸ਼ਨ ਫਾਰਮ ਮਈ 2020 ਦੇ ਵਿੱਚ ਭਰਿਆ ਸੀਗਾ ਫॉर ਇੰਟਰਮੀਡੀਏਟ ਈਵਨ ਸਮੈਸਟਰਸ। ਸਟੂਡੈਂਟਸ ਹੂ ਕੁਡਨਟ ਅਪੀਅਰ ਇਨ ਦਿਸ ਐਗਜ਼ਾਮ ਡਿਊ ਟੂ ਨੇਸ਼ਨ ਵਾਈਡ ਲੋਕਡਾਊਨ ਔਨ 30 ਮਾਰਚ 2020। 30 ਮਾਰਚ 2020 ਨੂੰ ਇਹ ਐਗਜ਼ਾਮ ਹੋਣਾ ਸੀਗਾ, ਲੇਕਿਨ ਲੋਕਡਾਊਨ ਹੋਣ ਕਰਕੇ ਜਿਹੜੇ ਬੱਚੇ ਇਸ ਪੇਪਰ ਨੂੰ ਇਸ ਪੇਪਰ ਦੇ ਵਿੱਚ ਹਾਜ਼ਰ ਨਹੀਂ ਹੋ ਸਕੇ, ਪੇਪਰ ਨਹੀਂ ਦੇ ਸਕੇ, ਉਹ ਬੱਚੇ ਇਸ ਪੇਪਰ ਦੇ ਵਿੱਚ ਜਿਹੜਾ ਹੁਣ ਜਨਵਰੀ ਦੇ ਵਿੱਚ ਜਾਂ ਫੈਬ ਦੇ ਵਿੱਚ ਹੋਏਗਾ ਉਸ ਦੇ ਵਿੱਚ ਉਹ ਬੈਠ ਸਕਦੇ ਨੇ। ਦ ਸਟੂਡੈਂਟਸ ਹੂਜ਼ ਡਿਗਰੀ ਇਜ਼ ਨੋਟ ਕੰਪਲੀਟਡ ਐਜ਼ ਦੇ ਡਿਡਨਟ ਕੁਆਲੀਫਾਈ ਦਿਸ ਐਗਜ਼ਾਮ ਐਂਡ ਸਟੂਡੈਂਟਸ ਆਫ ਗੋਲਡਨ ਚਾਂਸ। ਹੋਰ ਕਿਹੜੇ ਬੱਚੇ ਜਿਹੜੇ ਦੇ ਸਕਦੇ ਆ? ਇੱਕ ਤਾਂ ਉਹ ਸਟੂਡੈਂਟਸ ਜਿਨ੍ਹਾਂ ਦੀ ਡਿਗਰੀ ਜਿਹੜੀ ਹੈ ਕੰਪਲੀਟ ਨਹੀਂ ਹੋਈ ਹੈਗੀ ਕਿਉਂਕਿ ਉਹਨਾਂ ਨੇ ਇਹ ਵਾਲਾ ਐਗਜ਼ਾਮ ਜਿਹੜਾ ਕੁਆਲੀਫਾਈ ਨਹੀਂ ਕੀਤਾ, ਤੇ ਉਹ ਜਿਨ੍ਹਾਂ ਨੂੰ ਗੋਲਡਨ ਚਾਂਸ ਹੁਣ ਮਿਲਿਆ ਹੈਗਾ, ਤਾਂ ਉਹ ਵਾਲੇ ਸਟੂਡੈਂਟਸ ਜਿਹੜੇ ਆ ਉਹ ਇਹਦੇ ਵਿੱਚ ਬੈਠ ਸਕਦੇ ਹਨ। ਦ ਸਟੂਡੈਂਟਸ ਆਫ ਇੰਟਰਮੀਡੀਏਟ ਈਵਨ ਸਮੈਸਟਰਸ ਅਪੀਅਰਿੰਗ ਇਨ ਦਿਸ ਐਗਜ਼ਾਮ ਮਸਟ ਮੈਂਸ਼ਨ ਦੇਅਰ ਲਾਸਟ UG ਰੋਲ ਨੰਬਰ। ਤਾਂ ਉਹਨਾਂ ਬੱਚਿਆਂ ਨੇ ਆਪਣਾ ਲਾਸਟ UG ਜਿਹੜਾ ਰੋਲ ਨੰਬਰ ਉਹਨਾਂ ਦਾ ਮਈ 2020 ਦੇ ਵਿੱਚ ਬਣਦਾ ਸੀਗਾ ਉਹ ਇੱਥੇ ਰੋਲ ਨੰਬਰ ਉਹਨਾਂ ਨੇ ਫਿਲ ਕਰਨਾ ਇਨ ਦ ਆਨਲਾਈਨ ਐਗਜ਼ਾਮੀਨੇਸ਼ਨ। ਐਂਡ ਦ ਸਟੂਡੈਂਟਸ ਆਫ ਗੋਲਡਨ ਚਾਂਸ ਓਨਲੀ ਫॉर ਦਿਸ ਸਬਜੈਕਟ, ਜਿਨ੍ਹਾਂ ਨੂੰ ਸਿਰਫ ਇਸ ਸਬਜੈਕਟ ਲਈ ਗੋਲਡਨ ਚਾਂਸ ਮਿਲਿਆ ਹੈਗਾ, ਤੇ ਇੱਥੇ ਲਿਖਿਆ ਹੋਇਆ ਗੋਲਡਨ ਚਾਂਸ ਓਨਲੀ ਫॉर ਦਿਸ ਸਬਜੈਕਟ ਮਸਟ ਡਾਊਨਲੋਡ ਦੇਅਰ ਐਡਮਿਟ ਕਾਰਡ ਵਿਚ ਵਿਲ ਬੀ ਅਵੇਲੇਬਲ ਔਨ ਦ UG ਵੈਬਸਾਈਟ ਓਨਲੀ। ਦੈਟ ਮੀਨਸ ਜਿਹੜੇ ਐਸੇ ਹੈਗੇ ਆ ਸਟੂਡੈਂਟਸ ਜਿਨ੍ਹਾਂ ਨੇ ਇੰਟਰਮੀਡੀਏਟ ਈਵਨ ਸਮੈਸਟਰ ਦੇ ਬੈਠਣਾ ਸੀਗਾ, ਉਹਨਾਂ ਨੇ ਕੀ ਕਰਨਾ ਹੈਗਾ, ਉਹਨਾਂ ਨੇ ਆਪਣੇ ਲਾਸਟ ਵਾਲਾ ਜਿਹੜਾ UG ਰੋਲ ਨੰਬਰ ਹੈ ਉਹੀ ਇੱਥੇ ਫਿਲ ਕਰਨਾ ਹੈ। ਲੇਕਿਨ ਜਿਨ੍ਹਾਂ ਨੂੰ ਗੋਲਡਨ ਚਾਂਸ ਮਿਲਿਆ, ਸਿਰਫ ਇਸ ਸਬਜੈਕਟ ਲਈ ਜਿਹੜਾ ਗੋਲਡਨ ਚਾਂਸ ਮਿਲਿਆ ਹੈਗਾ, ਸਿਰਫ ਇਸ ਸਬਜੈਕਟ ਲਈ ਉਹਨਾਂ ਨੇ ਆਪਣਾ ਐਡਮਿਟ ਕਾਰਡ ਜਿਹੜਾ ਹੈਗਾ ਉਹ ਡਾਊਨਲੋਡ ਕਰਨਾ ਹੈ ਵੈਬਸਾਈਟ ਤੋਂ ਜਾ ਕੇ। ਤਾਂ ਆਈ ਹੋਪ ਤੁਹਾਨੂੰ ਜਿਹੜਾ ਰੋਲ ਨੰਬਰ ਕਿਹੜਾ ਫਿਲ ਕਰਨਾ ਉਹਦੀ ਕੁਐਰੀ ਇੱਥੇ ਕਲੀਅਰ ਹੋਈ ਹੋਏਗੀ ਕਿ ਜਿਹੜੇ ਸਟੂਡੈਂਟਸ ਹੈਗੇ ਆ ਜਿਨ੍ਹਾਂ ਨੇ ਆਪਣੀ ਮਈ 2020 ਲਈ ਜਿਹੜਾ ਆਪਣਾ ਫਿਲ ਕੀਤਾ ਸੀਗਾ ਐਗਜ਼ਾਮੀਨੇਸ਼ਨ ਫਾਰਮ ਫਿਲ ਕੀਤਾ ਸੀਗਾ, ਪਲੱਸ ਉਹ ਪੇਪਰ ਨਹੀਂ ਦੇ ਸਕੇ ਸੀਗੇ, ਉਹਨਾਂ ਨੇ ਇੱਥੇ UG ਰੋਲ ਨੰਬਰ ਆਪਣਾ ਪਿਛਲੇ ਵਾਲਾ ਹੀ ਭਰਨਾ ਹੈਗਾ। ਲੇਕਿਨ ਜਿਨ੍ਹਾਂ ਬੱਚਿਆਂ ਨੂੰ ਗੋਲਡਨ ਚਾਂਸ ਮਿਲਿਆ ਹੈਗਾ ਉਹਨਾਂ ਨੇ ਸਬਜੈਕਟ ਲਈ ਆਪਣਾ ਐਡਮਿਟ ਕਾਰਡ ਜਿਹੜਾ ਹੈਗਾ UG ਵੈਬਸਾਈਟ ਤੋਂ ਡਾਊਨਲੋਡ ਕਰ ਲੈਣਾ। ਇਹ ਹੋਗੀ ਪਹਿਲੇ ਪੁਆਇੰਟ ਬਾਰੇ ਗੱਲ। ਸੈਕਿੰਡ ਪੁਆਇੰਟ ਇਹਦੇ ਵਿੱਚ ਕਿਹਾ ਗਿਆ ਹੈ ਕਿ ਰੀਅਪੀਅਰ ਕੈਂਡੀਡੇਟਸ ਆਫ ਇੰਟਰਮੀਡੀਏਟ ਸਮੈਸਟਰਸ ਓਨਲੀ ਹੂ ਕੁਡਨਟ ਕਲੀਅਰ ਦੇਅਰ ਐਗਜ਼ਾਮ ਈਵਨ ਆਫਟਰ ਟੇਕਿੰਗ ਐਵਰੇਜ ਮਾਰਕਸ। ਤਾਂ ਦੇਖੋ ਜਿਹੜੇ ਬੱਚੇ ਇੰਟਰਮੀਡੀਏਟ ਦੇ ਸੀਗੇ, ਇੰਟਰਮੀਡੀਏਟ ਸਮੈਸਟਰਸ ਦੇ ਸੀਗੇ, ਲੇਕਿਨ ਉਹ ਜਿਹੜੇ ਹੈਗੇ ਨੇ ਆਪਣਾ ਜੋ ਪੇਪਰ ਹੈਗਾ ਉਸ ਤੋਂ ਬਾਅਦ ਉਹ ਨਹੀਂ ਦੇ ਸਕੇ ਕਿਉਂਕਿ ਪੇਪਰ ਹੋਏ ਨਹੀਂ ਗਏ। ਇੰਟਰਮੀਡੀਏਟ ਕਲਾਸਿਸ ਦੇ ਜਿਹੜੇ ਪੇਪਰ ਸੀ ਈਵਨ ਸਮੈਸਟਰ ਦੇ ਉਹ ਨਹੀਂ ਹੋਏ, ਬੱਚਿਆਂ ਨੂੰ ਇੱਦਾਂ ਹੀ ਪ੍ਰਮੋਟ ਕਰ ਦਿੱਤਾ ਗਿਆ ਸੀਗਾ। ਤਾਂ ਰੀਪੇਅਰ ਵਾਲੇ ਸਟੂਡੈਂਟਸ ਨੇ ਜਿਨ੍ਹਾਂ ਨੇ ਦੇਣਾ ਸੀ ਰੀਪੇਅਰ ਦਾ ਪੇਪਰ, ਲੇਕਿਨ ਉਹਨਾਂ ਨੂੰ ਐਵਰੇਜ ਮਾਰਕਸ ਦੇਖ ਕੇ ਪ੍ਰਮੋਟ ਕੀਤਾ ਗਿਆ। ਤਾਂ ਐਵਰੇਜ ਮਾਰਕਸ ਦੇਣ ਤੋਂ ਬਾਅਦ ਅਗਰ ਕਿਸੇ ਬੱਚੇ ਦੀ ਰੀਪੇਅਰ ਆਉਂਦੀ ਹੈ ਔਰ ਇਹ ਪੇਪਰ ਉਹਦਾ ਕੁਆਲੀਫਾਈ ਨਹੀਂ ਹੋ ਪਾਇਆ, ਰੀਪੇਅਰ ਆਈ ਹੈ, ਤਾਂ ਉਹ ਬੱਚੇ ਵੀ ਇਹ ਜਿਹੜਾ ਪੇਪਰ ਹੈ ਉਹ ਦੇ ਰਹੇ ਹੈ ਬੱਚੇ। ਸੋ ਅੱਗੇ ਉਹਨਾਂ ਨੇ ਲਿਖਿਆ ਦਿਸ ਐਗਜ਼ਾਮੀਨੇਸ਼ਨ ਇਜ਼ ਫॉर ਦ ਸਟੂਡੈਂਟਸ ਆਫ ਇੰਟਰਮੀਡੀਏਟ ਸਮੈਸਟਰਸ ਹੂ ਹੈਡ ਫਿਲਡ ਦੇਅਰ ਐਗਜ਼ਾਮੀਨੇਸ਼ਨ ਫਾਰਮ ਇਨ ਮਈ 2020 ਫॉर ਅਪੀਅਰਿੰਗ ਇਨ ਰੀਅਪੀਅਰ ਸਬਜੈਕਟਸ ਆਫ ਇੰਟਰਮੀਡੀਏਟ ਈਵਨ ਸਮੈਸਟਰਸ ਓਨਲੀ ਐਂਡ ਕੁਡਨਟ ਕਲੀਅਰ ਦੇਅਰ ਐਗਜ਼ਾਮ ਈਵਨ ਆਫਟਰ ਟੇਕਿੰਗ ਦ ਐਵਰੇਜ ਮਾਰਕਸ ਐਜ਼ ਪਰ ਦ ਇੰਸਟਰਕਸ਼ਨਸ ਮੋਡਲਸ ਇਸ਼ੂਡ ਬਾਈ PU ਅਥਾਰਟੀ। ਤਾਂ ਇਹਨਾਂ ਨੇ ਸੈਕਿੰਡ ਨੰਬਰ 'ਚ ਕਲੀਅਰ ਕੀਤਾ ਕਿ ਕਿਹੜੇ ਬੱਚੇ ਜਿਹੜੇ ਆ ਉਹ ਇਹ ਪੇਪਰ ਦੇ ਸਕਦੇ ਆ। ਉਹ ਵਾਲੇ ਰੀਪੇਅਰ ਵਾਲੇ ਬੱਚੇ ਜਿਨ੍ਹਾਂ ਨੇ ਰੀਪੇਅਰ ਦੇ ਈਵਨ ਸਮੈਸਟਰਸ ਦੇ ਜਿਹੜੇ ਆਪਣੇ ਰੀਪੇਅਰ ਦਾ ਐਗਜ਼ਾਮ ਭਰਿਆ ਸੀ ਮਈ 2020 'ਚ ਦੇਣ ਲਈ, ਪਰ ਉਹ ਮਈ 2020 'ਚ ਪੇਪਰ ਹੋਏ ਨਹੀਂ ਡਿਊ ਟੂ ਲੋਕਡਾਊਨ, ਤਾਂ ਉਹ ਬੱਚੇ ਪ੍ਰਮੋਟ ਕਰ ਦਿੱਤੇ ਗਏ। ਲੇਕਿਨ ਪ੍ਰਮੋਸ਼ਨ ਜਿਹੜੀ ਉਹਨਾਂ ਦੀ ਐਵਰੇਜ ਮਾਰਕਸ 'ਤੇ ਕੀਤੀ ਗਈ ਆ ਉਹ ਜਿਹੜੇ ਹੈਗੇ ਆ ਉਸ ਤੋਂ ਬਾਅਦ ਵੀ ਐਵਰੇਜ ਮਾਰਕਸ ਵਾਲੀ ਪ੍ਰੋਵੀਜ਼ਨ ਕਰਨ ਤੋਂ ਬਾਅਦ ਵੀ ਅਗਰ ਬੱਚੇ ਦੀ ਰੀਪੇਅਰ ਆ ਰਹੀ ਹੈ ਤਾਂ ਉਹ ਸਟੂਡੈਂਟਸ ਇਹ ਵਾਲਾ ਪੇਪਰ ਜਿਹੜਾ ਉਹ ਦੇਣਗੇ। ਥਰਡ ਇੱਥੇ ਗੱਲ ਕੀਤੀ ਗਈ ਹੈ ਪ੍ਰੋਫੈਸ਼ਨਲ ਕੋਰਸਿਸ ਦੇ ਵਿੱਚ ਜਿੰਨੇ ਕਿਸੇ ਦੀ ਰੀਪੇਅਰ ਆਈ ਹੈਗੀ ਹੈ ਤਾਂ ਉਹ ਵਾਲੇ ਸਟੂਡੈਂਟਸ ਤਾਂ ਦੇਣਗੇ। ਫੋਰਥ ਡੈਫੀਸ਼ੀਐਂਟ ਸਬਜੈਕਟਸ ਵਾਲੇ ਵੀ ਦੇਣਗੇ। ਇਸ ਤੋਂ ਪਹਿਲਾਂ ਵੀ ਜਿਹੜਾ ਇੱਕ ਡਿਟੇਲ ਨੋਟਿਸ ਆਇਆ ਸੀਗਾ ਉਹ ਵੀ ਤੁਹਾਨੂੰ ਮੇਰੇ ਚੈਨਲ 'ਤੇ ਮਿਲ ਜਾਏਗਾ, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਮਿਲ ਜਾਏਗਾ, ਉਸ 'ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਉੱਥੇ ਡਿਟੇਲ 'ਚ ਦੱਸਿਆ ਹੋਇਆ ਕਿ ਕਿਹੜੇ ਬੱਚੇ ਆ ਜਿਹੜਾ ਉਹ ਪੇਪਰ ਦੇ ਸਕਦੇ ਆ। ਬਾਕੀ ਉਹਨਾਂ ਨੇ ਅਲੱਗ ਤੋਂ ਵੀ ਨਿਕਾਲ ਕੇ ਨੋਟਿਸ ਜਿਹੜਾ ਉਹ ਦਿੱਤਾ ਹੈ ਕਿ ਸਪੈਸ਼ਲੀ ਵਾਲਾ ਪੇਪਰ ਕਿਹੜੇ ਬੱਚੇ ਜਿਹੜਾ ਉਹ ਦੇਣਗੇ। ਤਾਂ ਆਈ ਹੋਪ ਇਸ ਦੇ ਰਿਲੇਟਡ ਜਿਹੜੀ ਕੁਐਰੀ ਸੀਗੀਆਂ ਸਪੈਸ਼ਲੀ ਰੋਲ ਨੰਬਰ ਦੇ ਰਿਲੇਟਡ ਤੇ ਕਿਹੜੇ ਸਟੂਡੈਂਟਸ ਨੇ ਪੇਪਰ ਦੇਣਾ ਹੈਗਾ ਉਹ ਇੱਥੇ ਕੁਐਰੀ ਉਹਨਾਂ ਨੇ ਅਲੱਗ ਤੋਂ ਨੋਟਿਸ ਕੱਢ ਕੇ ਜਿਹੜਾ ਉਹ ਕਲੀਅਰ ਕੀਤਾ ਹੈਗਾ। ਤੇ ਆਈ ਹੋਪ ਤੁਹਾਡੀ ਜਿਹੜੀ ਕੁਐਰੀ ਉਹ ਕਲੀਅਰ ਹੋਈ ਹੋਏਗੀ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਜਿਸ ਨਾਲ ਆਉਣ ਵਾਲੀ ਸਾਰੀਆਂ ਲੇਟੈਸਟ ਅਪਡੇਟਸ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲ ਜਾਵੇ। ਥੈਂਕ ਯੂ।